ये दो स्टोर कीपर जिहड़े करोड़ां रुपये खा गए उन्हां दी रिपोर्ट नहीं लिखा रहे, क्योंकि रिपोर्ट लिखाई ते 77 तक थाने च जाणगे, नाले छित्तर खाणगे नाले पैसे देणगे। 2 करोड़ रुपये दे चैक जिहड़े आए वो दिते नहीं स्टोर कीपरां ने। 2 करोड़ दीआं रोटियां, सुक्कीआं रोटियां ते जिहड़ा ਸ਼ਾਨ ਬੂਰਾ ਤੇ ਬੋਰੀਆਂ ਉਹਦੇ ਇੰਨੀ ਮਾਤਰਾ 'ਚ ਇਹ ਜਿਹੜੀਆਂ ਅਖਬਾਰ 'ਚ ਜਾਂਦਾ ਸਮਾਨ, ਉਹ ਜਦੋਂ ਉਹਨਾਂ ਦੇਖਿਆ ਸਾਥੋਂ ਮੰਗਿਆ ਨਹੀਂ ਤੇ ਉਹ ਖਾ ਗਏ। ਅੱਜ 5 ਸਾਲਾਂ ਬਾਅਦ ਕਦੇ ਹਿੱਸਾ ਨਹੀਂ ਦਿੱਤਾ ਕਿਸੇ ਨੂੰ ਉਹਨੇ, ਨੰਗੇ ਕਰਦੇ ਪਰ ਲਿਖਾਉਂਦੇ ਨੇ। ਇਹ ਜਿਹੜੀ ਰਿਪੋਰਟ ਨਾ ਲਿਖਾਉਣੀ ਹੈ, ਸਾਡੇ ਘਰ 'ਚ ਚੋਰੀ ਹੋਵੇ, ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਘਰ ਚੋਰੀ ਹੋਵੇ, ਬਾਦਲ ਦੇ ਘਰ ਚੋਰੀ ਹੋਵੇ, ਰਿਪੋਰਟ ਲਿਖੀ ਜਾਂਦੀ ਕਿ ਨਹੀਂ ਲਿਖੀ ਜਾਂਦੀ? ਗੁਰੂ ਘਰ ਦੇ ਵਿੱਚੋਂ ਸਾਰਾ ਕੁਝ ਲੁੱਟਿਆ ਗਿਆ ਪਰ ਰਿਪੋਰਟ ਨਹੀਂ ਲਿਖੀ ਗਈ। ਕੇਰ ਸਿੰਘ ਸ਼ਹੀਦ ਹੋਇਆ, ਕੇਰ ਸਿੰਘ ਤੇ ਇਲਜ਼ਾਮ ਸੀ ਕਿ ਉਹਨੇ ਕਾਲ ਤਖ਼ਤ ਤੇ ਆਪਣੇ ਭਣੇਵੇਂ ਬਿਆਨ ਸਿੰਘ ਨੂੰ ਲਿਜਾ ਕੇ ਤੇ ਸਹੁੰ ਖਵਾਈ ਆ ਕਿ ਤੂੰ ਇੰਦਰਾ ਗਾਂਧੀ ਨੂੰ ਮਾਰੇ। ਉਹਦੇ ਲਈ ਜਿਹੜੇ 5 ਪਿਆਰਿਆਂ ਨੇ ਅੰਮ੍ਰਿਤਪਾਨ ਕਰਵਾਇਆ ਉਹ ਪੇਸ਼ ਕਰਵਾਤੇ, ਉਹਨਾਂ ਦੀਆਂ ਗਵਾਹੀਆਂ ਦਿੱਤੀਆਂ, ਉਹ ਰਿਕਾਰਡ ਦੇ ਦਿੱਤਾ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਨਹੀਂ ਦਿੱਤਾ। ਦੋ ਕਰੋੜ ਰੁਪਏ ਦੇ ਚੈੱਕ ਜਿਹੜੇ ਆਏ ਉਹ ਦਿੱਤੇ ਨਹੀਂ ਸਟੋਰ ਕੀਪਰਾਂ ਨੇ। 2 ਕਰੋੜ ਦੀਆਂ ਰੋਟੀਆਂ, ਸੁੱਕੀਆਂ ਰੋਟੀਆਂ ਤੇ ਜਿਹੜਾ ਸ਼ਾਨ ਬੂਰਾ ਤੇ ਬੋਰੀਆਂ ਉਹਦੇ ਇੰਨੀ ਮਾਤਰਾ 'ਚ ਇਹ ਜਿਹੜੀਆਂ ਅਖਬਾਰ 'ਚ ਜਾਂਦਾ ਸਮਾਨ, ਉਹ ਜਦੋਂ ਉਹਨਾਂ ਦੇਖਿਆ ਸਾਥੋਂ ਮੰਗਿਆ ਨਹੀਂ ਤੇ ਉਹ ਖਾ ਗਏ। ਅੱਜ 5 ਸਾਲਾਂ ਬਾਅਦ ਕਦੇ ਹਿੱਸਾ ਨਹੀਂ ਦਿੱਤਾ ਕਿਸੇ ਨੂੰ ਉਹਨੇ, ਨੰਗੇ ਕਰਦੇ। ਅੱਜ ਉਹਨੇ ਜਦੋਂ ਦੱਸਿਆ ਤੇ ਉਦੋਂ ਸਾਰਾ ਕੁਝ ਸਾਹਮਣੇ ਆ ਰਿਹਾ ਪਰ ਰਿਪੋਰਟ ਨਹੀਂ ਲਿਖਾ ਰਹੇ। ਇਹ 2 ਸਟੋਰ ਕੀਪਰ ਜਿਹੜੇ ਕਰੋੜਾਂ ਰੁਪਏ ਖਾ ਗਏ ਉਹਨਾਂ ਦੀ ਰਿਪੋਰਟ ਨਹੀਂ ਲਿਖਾ ਰਹੇ, ਕਿਉਂਕਿ ਰਿਪੋਰਟ ਲਿਖਾਈ ਤੇ 77 ਤੱਕ ਥਾਣੇ 'ਚ ਜਾਣਗੇ, ਨਾਲੇ ਛਿੱਤਰ ਖਾਣਗੇ ਨਾਲੇ ਪੈਸੇ ਦੇਣਗੇ ਪਰ ਲਿਖਾਉਂਦੇ ਨੇ। ਇਹ ਜਿਹੜੀ ਰਿਪੋਰਟ ਨਾ ਲਿਖਾਉਣੀ ਹੈ, ਸਾਡੇ ਘਰ 'ਚ ਚੋਰੀ ਹੋਵੇ, ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਘਰ ਚੋਰੀ ਹੋਵੇ, ਬਾਦਲ ਦੇ ਘਰ ਚੋਰੀ ਹੋਵੇ, ਰਿਪੋਰਟ ਲਿਖੀ ਜਾਂਦੀ ਕਿ ਨਹੀਂ ਲਿਖੀ ਜਾਂਦੀ? ਗੁਰੂ ਘਰ ਦੇ ਵਿੱਚੋਂ ਸਾਰਾ ਕੁਝ ਲੁੱਟਿਆ ਗਿਆ ਪਰ ਰਿਪੋਰਟ ਨਹੀਂ ਲਿਖੀ ਗਈ। ਮੈਂ ਇੱਕ ਹੋਰ ਤੁਹਾਨੂੰ ਐਗਜ਼ਾਮਪਲ ਦੇਣਾ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਕਮਿਸ਼ਨ ਬਣਿਆ ਜਸਟਿਸ ਰਣਜੀਤ ਸਿੰਘ ਕਮਿਸ਼ਨ, ਤੇ ਉਹਨੇ ਪ੍ਰਬੰਧਕ ਕਮੇਟੀ ਨੂੰ ਕਿਹਾ ਕਿ ਮੈਨੂੰ ਇਹ ਡਾਕੂਮੈਂਟ ਦਿਓ। ਉਹ ਕਹਿੰਦੇ ਜੀ ਅਸੀਂ ਨਹੀਂ ਦੇ ਸਕਦੇ, ਸਾਡਾ ਮਤਾ ਪਾਸ ਹੋ ਗਿਆ, ਅਸੀਂ ਕਿਸੇ ਜੱਜ ਦੇ ਅੱਗੇ ਪੇਸ਼ ਨਹੀਂ ਹੁੰਦੇ। ਉਹਨਾਂ ਨੇ ਜਦੋਂ ਨਹੀਂ ਦਿੱਤੇ, ਉਹ ਕਹਿੰਦੇ ਜੱਜ ਦੇ ਅੱਗੇ ਪੇਸ਼ ਨਾ ਹੋ, ਤੁਸੀਂ ਕਲਰਕ ਨੂੰ ਦੇ ਦਿਓ, ਕਲਰਕ ਦੇ ਜਾਵੇ, ਪਰ ਨਹੀਂ ਦਿੱਤੇ। ਕੇਰ ਸਿੰਘ ਸ਼ਹੀਦ ਹੋਇਆ, ਕੇਰ ਸਿੰਘ ਤੇ ਇਲਜ਼ਾਮ ਸੀ ਕਿ ਉਹਨੇ ਕਾਲ ਤਖ਼ਤ ਤੇ ਆਪਣੇ ਭਣੇਵੇਂ ਬਿਆਨ ਸਿੰਘ ਨੂੰ ਲਿਜਾ ਕੇ ਤੇ ਸਹੁੰ ਖਵਾਈ ਆ ਕਿ ਤੂੰ ਇੰਦਰਾ ਗਾਂਧੀ ਨੂੰ ਮਾਰੇਗਾ। ਉਹਦੇ ਲਈ ਜਿਹੜੇ 5 ਪਿਆਰਿਆਂ ਨੇ ਅੰਮ੍ਰਿਤਪਾਨ ਕਰਵਾਇਆ ਉਹ ਪੇਸ਼ ਕਰਵਾਤੇ, ਉਹਨਾਂ ਦੀਆਂ ਗਵਾਹੀਆਂ ਦਿੱਤੀਆਂ, ਉਹ ਰਿਕਾਰਡ ਦੇ ਦਿੱਤਾ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਨਹੀਂ ਦਿੱਤਾ। ਇਹ ਕੰਮ ਕਰ ਸਕਦੇ ਨੇ ਕਮੇਟੀ ਵਾਲੇ। ਸੋ ਮੈਂ ਤੁਹਾਡਾ ਬਹੁਤ ਬਹੁਤ ਰਿਣੀ ਹੋਵਾਂਗਾ, ਤੁਸੀਂ ਪੰਥਕ ਅਕਾਲੀ ਲਹਿਰ ਨੂੰ ਸਮਰਥਨ ਦਿਓ, ਆਉਣ ਵਾਲੇ ਦਿਨਾਂ 'ਚ ਵੋਟਾਂ ਬਣਾਓ, ਸਾਡਾ ਨਾਲ ਸਾਥ ਦਿਓ। ਨੌਜਵਾਨ ਵੀਰ ਪਿੰਡਾਂ ਦੇ ਹਰੇਕ ਪਿੰਡ 'ਚ ਬੂਥ ਕਮੇਟੀ ਬਣਾਉਣ, ਬੂਥ ਕਮੇਟੀ ਬਣਾਉਣ ਵਾਲੇ ਵੀਰਾਂ ਨੂੰ ਅਸੀਂ ਵਟਸਐਪ ਨੰਬਰ ਦਿੱਤਾ ਹੋਇਆ, ਫਿਰ ਵੀ ਦੇਵਾਂਗੇ ਆਪਣੀ ਫੇਸਬੁੱਕ ਤੋਂ ਵਟਸਐਪ 'ਤੇ, ਉਹਦੇ ਨਾਲ ਵਟਸਐਪ 'ਤੇ ਹੀ ਸੰਪਰਕ ਕਰਨ, ਆਪਣਾ ਨਾਂ ਆਪਣਾ ਟੈਲੀਫੋਨ ਦੇਣ, ਅਸੀਂ ਉਹਨਾਂ ਨੂੰ ਸੰਪਰਕ ਕਰ ਸਕੀਏ। ਇੱਕ ਟੀਮ ਬਣ ਕੇ ਅਸੀਂ ਇਸ ਸਾਰੇ ਪੰਜਾਬ ਦੇ ਵਿੱਚੋਂ ਇਹਨਾਂ ਮਸੰਦਾਂ ਨੂੰ ਖਦੇੜ ਦਈਏ, ਤਾਂ ਕਿ ਗੁਰੂ ਘਰ ਦਾ ਕੋ ਨਿਜ਼ਾਮ ਚੰਗੇ ਹੱਥਾਂ 'ਚ ਆਵੇ, ਚੰਗੇ ਗੁਰਸਿੱਖ ਆਉਣ ਜਿਹੜੇ ਪੈਸੇ ਨੂੰ ਪੈਸਾ ਸਮਝਣ, ਮਨਮੋਹਨ ਸਿੰਘ ਵਰਗੇ, ਡਾਕਟਰ ਇੰਦਰਜੀਤ ਸਿੰਘ ਚੇਅਰਮੈਨ ਪੰਜਾਬ ਸਿੰਧ ਬੈਂਕ ਵਰਗੇ ਸਿੱਖ, ਜਿਨ੍ਹਾਂ ਨੇ 18,000 ਸਿੱਖਾਂ ਨੂੰ ਸਾਬਤ ਸੂਰਤ ਬਣਾ ਕੇ ਨੌਕਰੀਆਂ ਦਿੱਤੀਆਂ ਅਤੇ ਇੱਕ ਬੜਾ ਵੱਡਾ ਨਾਂ ਕੀਤਾ ਕੌਮ ਦਾ ਬੈਂਕ ਦੀ ਰਾਹੀਂ। ਸੋ ਮੈਂ ਸਮੂਹ ਸੰਗਤਾਂ ਦਾ, ਇਲਾਕਾ ਨਿਵਾਸੀਆਂ ਦਾ, ਜਿਹੜੇ ਨੌਜਵਾਨ ਵੀਰਾਂ ਨੇ ਇਹ ਮਿਹਨਤ ਕੀਤੀ, ਬਜ਼ੁਰਗਾਂ ਨੇ, ਬੀਬੀਆਂ ਭੈਣਾਂ ਨੇ ਜਿਹੜਾ ਯੋਗਦਾਨ ਪਾਇਆ, ਬਹੁਤ ਬਹੁਤ ਧੰਨਵਾਦ ਕਰਦਾ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਕਵੀ ਰਾਜ ਨਿਹਾਲ ਸਿੰਘ ਜੀ ਦੀ ਅਰਦਾਸਾਂ ਪੂਰੀਆਂ ਰਹਿਣ, ਹੁੰਦੀਆਂ ਰਹਿਣ, ਚੌਂਕੀਆਂ ਚੱਲ ਰਹੇ, ਮੂੰਗੇ ਝੱਲਾ ਚੱਲ ਰਹੇ, ਲੱਖੋਂ ਔਲਾਦ ਰਹੇ, ਆਪ 'ਤੇ ਪ੍ਰਸਾਦ ਰਹੇ, ਸੰਗਤੇ ਆਬਾਦ ਰਹੇ,
लागते दुमान रहे गावते सजान रहे झूलते निशान रहे साचे पातशाह के सच्चे पातशाह दे ए निशान मीरी ते पीरी दे झूलदे रहन असी उहदी छतर छाया हेठ अपनी वकारां च लिपड़ी हुई आत्मा नूं पवित्र करन लई यतनशील रहीए ते लाभ लैंदे रहीए। समूह संगतां दा इलाकां वासियां दा बहुत बहुत धन्नवाद जी। वाहिगुरू जी का खालसा वाहिगुरू जी। 2 करोड़ रुपये दे चैक जिहड़े आए ਉਹ ਦਿੱਤੇ ਨਹੀਂ ਸਟੋਰਕੀਪਰਾਂ ਨੇ। 2 ਕਰੋੜ ਦੀਆਂ ਰੋਟੀਆਂ ਸੁੱਕੀਆਂ ਰੋਟੀਆਂ ਤੇ ਜਿਹੜਾ ਸ਼ਾਨ ਬੂਰਾ ਤੇ ਬੋਰੀਆਂ ਉਹਦੇ ਇੰਨੀ ਮਾਤਰਾ 'ਚ ਇਹ ਜਿਹੜੀਆਂ ਕਬਾੜ 'ਚ ਜਾਂਦਾ ਸਮਾਨ ਉਹ ਜਦੋਂ ਉਹਨਾਂ ਦੇਖਿਆ ਸਾਥੋਂ ਮੰਗਿਆ ਨਹੀਂ ਤੇ ਉਹ ਖਾ ਗਏ। ਅੱਜ 5 ਸਾਲਾਂ ਬਾਅਦ ਕਦੇ ਹਿੱਸਾ ਨਹੀਂ ਦਿੱਤਾ ਕਿਸੇ ਨੂੰ ਉਹਨੇ ਨੰਗੇ ਕਰਤੇ। ਅੱਜ ਉਹਨੇ ਜਦੋਂ ਦੱਸਿਆ ਤੇ ਉਦੋਂ ਸਾਰਾ ਕੁਛ ਸਾਹਮਣੇ ਆ ਰਿਹਾ ਪਰ ਰਿਪੋਰਟ ਨਹੀਂ ਲਿਖਾ ਰਹੇ। ਇਹ 2 ਸਟੋਰਕੀਪਰ ਜਿਹੜੇ ਕਰੋੜਾਂ ਰੁਪਏ ਖਾ ਗਏ ਉਹਨਾਂ ਦੀ ਰਿਪੋਰਟ ਨਹੀਂ ਲਿਖਾ ਰਹੇ ਕਿਉਂਕਿ ਰਿਪੋਰਟ ਲਿਖਾਈ ਤੇ 77 ਤੱਕ ਥਾਣੇ 'ਚ ਜਾਣਗੇ ਨਾਲੇ ਛਿੱਤਰ ਖਾਣਗੇ ਨਾਲੇ ਪੈਸੇ ਦੇਣਗੇ ਪਰ ਲਿਖਾਉਂਦੇ ਨੇ। ਇਹ ਜਿਹੜੀ ਰਿਪੋਰਟ ਨਾਲ ਲਿਖਾਉਣੀ ਹੈ ਸਾਡੇ ਘਰ 'ਚ ਚੋਰੀ ਹੋਵੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਘਰ ਚੋਰੀ ਹੋਵੇ ਬਾਦਲ ਦੇ ਘਰ ਚੋਰੀ ਹੋਵੇ ਰਿਪੋਰਟ ਲਿਖੀ ਜਾਂਦੀ ਕਿ ਨਹੀਂ ਲਿਖੀ ਜਾਂਦੀ। ਗੁਰੂ ਘਰ ਦੇ ਵਿੱਚੋਂ ਸਾਰਾ ਕੁਝ ਲੁੱਟਿਆ ਗਿਆ ਪਰ ਰਿਪੋਰਟ ਨਹੀਂ ਲਿਖੀ ਗਈ। ਮੈਂ ਇੱਕ ਹੋਰ ਤੁਹਾਨੂੰ ਐਗਜ਼ਾਮਪਲ ਦੇਣਾ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਕਮਿਸ਼ਨ ਬਣਿਆ ਜਸਟਿਸ ਰਣਜੀਤ ਸਿੰਘ ਕਮਿਸ਼ਨ ਤੇ ਉਹਨੇ ਪ੍ਰਬੰਧਕ ਕਮੇਟੀ ਨੂੰ ਕਿਹਾ ਕਿ ਮੈਨੂੰ ਇਹ ਡਾਕੂਮੈਂਟ ਦਿਓ। ਉਹ ਕਹਿੰਦੇ ਜੀ ਅਸੀਂ ਨਹੀਂ ਦੇ ਸਕਦੇ ਸਾਡਾ ਮਤਾ ਪਾਸ ਹੋ ਗਿਆ ਅਸੀਂ ਕਿਸੇ ਜੱਜ ਦੇ ਅੱਗੇ ਪੇਸ਼ ਨਹੀਂ ਹੁੰਦੇ। ਉਹਨਾਂ ਨੇ ਜਦੋਂ ਨਹੀਂ ਦਿੱਤੇ ਉਹ ਕਹਿੰਦੇ ਜੱਜ ਦੇ ਅੱਗੇ ਪੇਸ਼ ਨਾ ਹੋ ਤੁਸੀਂ ਕਲਰਕ ਨੂੰ ਦੇ ਦਿਓ ਕਲਰਕ ਦੇ ਜਾਵੇ ਪਰ ਨਹੀਂ ਦਿੱਤੇ। ਕੇਰ ਸਿੰਘ ਸ਼ਹੀਦ ਹੋਇਆ। ਕੇਰ ਸਿੰਘ ਤੇ ਇਲਜ਼ਾਮ ਸੀ ਕਿ ਉਹਨੇ ਕਾਲ ਤਖ਼ਤ ਤੇ ਆਪਣੇ ਭਣੇਵੇਂ ਬਿਆਨ ਸਿੰਘ ਨੂੰ ਲਿਜਾ ਕੇ ਤੇ ਸਹੁੰ ਖਵਾਈ ਆ ਕਿ ਤੂੰ ਇੰਦਰਾ ਗਾਂਧੀ ਨੂੰ ਮਾਰੇਗਾ। ਉਹਦੇ ਲਈ ਜਿਹੜੇ 5 ਪਿਆਰਿਆਂ ਨੇ ਅੰਮ੍ਰਿਤ ਪਾਨ ਕਰਵਾਇਆ ਉਹ ਪੇਸ਼ ਕਰਵਾਤੇ ਉਹਨਾਂ ਦੀਆਂ ਗਵਾਹੀਆਂ ਦਿੱਤੀਆਂ ਉਹ ਰਿਕਾਰਡ ਦੇ ਦਿੱਤਾ ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਨਹੀਂ ਦਿੱਤਾ। ਇਹ ਕੰਮ ਕਰ ਸਕਦੇ ਨੇ ਕਮੇਟੀ ਵਾਲੇ। ਸੋ ਮੈਂ ਤੁਹਾਡਾ ਬਹੁਤ ਬਹੁਤ ਰਿਣੀ ਹੋਵਾਂਗਾ। ਤੁਸੀਂ ਪੰਥਕ ਅਕਾਲੀ ਲਹਿਰ ਨੂੰ ਸਮਰਥਨ ਦਿਓ ਆਉਣ ਵਾਲੇ ਦਿਨਾਂ 'ਚ ਵੋਟਾਂ ਬਣਾਓ ਸਾਡਾ ਨਾਲ ਸਾਥ ਦਿਓ। ਨੌਜਵਾਨ ਵੀਰ ਪਿੰਡਾਂ ਦੇ ਹਰੇਕ ਪਿੰਡ 'ਚ ਬੂਥ ਕਮੇਟੀ ਬਣਾਉਣ। ਬੂਥ ਕਮੇਟੀ ਬਣਾਉਣ ਵਾਲੇ ਵੀਰਾਂ ਨੂੰ ਅਸੀਂ ਵਟਸਐਪ ਨੰਬਰ ਦਿੱਤਾ ਹੋਇਆ ਫਿਰ ਵੀ ਦੇਵਾਂਗੇ ਆਪਣੀ ਫੇਸਬੁੱਕ ਤੋਂ ਵਟਸਐਪ 'ਤੇ ਉਹਦੇ ਨਾਲ ਵਟਸਐਪ 'ਤੇ ਹੀ ਸੰਪਰਕ ਕਰਨ ਆਪਣਾ ਨਾਂ ਆਪਣਾ ਟੈਲੀਫੋਨ ਦੇਣ ਅਸੀਂ ਉਹਨਾਂ ਨੂੰ ਸੰਪਰਕ ਕਰ ਸਕੀਏ। ਇੱਕ ਟੀਮ ਬਣ ਕੇ ਅਸੀਂ ਇਸ ਸਾਰੇ ਪੰਜਾਬ ਦੇ ਵਿੱਚੋਂ ਇਹਨਾਂ ਮਸੰਦਾਂ ਨੂੰ ਖਦੇੜ ਦਈਏ ਤਾਂ ਕਿ ਗੁਰੂ ਘਰ ਦਾ ਕੋ ਨਿਜ਼ਾਮ ਚੰਗੇ ਹੱਥਾਂ 'ਚ ਆਵੇ। ਚੰਗੇ ਗੁਰਸਿੱਖ ਆਉਣ ਜਿਹੜੇ ਪੈਸੇ ਨੂੰ ਪੈਸਾ ਸਮਝਣ ਮਨਮੋਹਨ ਸਿੰਘ ਵਰਗੇ ਡਾਕਟਰ ਇੰਦਰਜੀਤ ਸਿੰਘ ਚੇਅਰਮੈਨ ਪੰਜਾਬ ਸਿੰਧ ਬੈਂਕ ਵਰਗੇ ਸਿੱਖ ਜਿਨ੍ਹਾਂ ਨੇ 18,000 ਸਿੱਖਾਂ ਨੂੰ ਸਾਬਤ ਸੂਰਤ ਬਣਾ ਕੇ ਨੌਕਰੀਆਂ ਦਿੱਤੀਆਂ ਅਤੇ ਇੱਕ ਬੜਾ ਵੱਡਾ ਨਾਂ ਕੀਤਾ ਕੌਮ ਦਾ ਬੈਂਕ ਦੀ ਰਾਹੀਂ। ਸੋ ਮੈਂ ਸਮੂਹ ਸੰਗਤਾਂ ਦਾ ਇਲਾਕਾ ਨਿਵਾਸੀਆਂ ਦਾ ਜਿਹੜੇ ਨੌਜਵਾਨ ਵੀਰਾਂ ਨੇ ਇਹ ਮਿਹਨਤ ਕੀਤੀ ਬਜ਼ੁਰਗਾਂ ਨੇ ਬੀਬੀਆਂ ਭੈਣਾਂ ਨੇ ਜਿਹੜਾ ਯੋਗਦਾਨ ਪਾਇਆ ਬਹੁਤ ਬਹੁਤ ਧੰਨਵਾਦ ਕਰਦਾ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ ਕਵੀਰਾਜ ਨਿਹਾਲ ਸਿੰਘ ਜੀ ਦੀ ਅਰਦਾਸਾਂ ਪੂਰੀਆਂ ਰਹਿਣ ਹੁੰਦੀਆਂ ਰਹਿਣ ਚੌਂਕੀਆਂ ਚੱਲ ਰਹੇ ਬੁੰਗੇ ਝੱਲਾ ਚੱਲ ਰਹੇ ਲੱਖੋਂ ਔਲਾਦ ਰਹੇ ਆਪ ਤੇ ਪ੍ਰਸਾਦ ਰਹੇ ਸੰਗਤੇ ਆਬਾਦ ਰਹੇ ਲਾਗਤੇ ਦੁਮਾਨ ਰਹੇ ਗਾਵਤੇ ਸਜਾਨ ਰਹੇ ਝੂਲਤੇ ਨਿਸ਼ਾਨ ਰਹੇ ਸਾਚੇ ਪਾਤਸ਼ਾਹ ਕੇ ਸੱਚੇ ਪਾਤਸ਼ਾਹ ਦੇ ਇਹ ਨਿਸ਼ਾਨ ਮੀਰੀ ਤੇ ਪੀਰੀ ਦੇ ਝੂਲਦੇ ਰਹਿਣ ਅਸੀਂ ਉਹਦੀ ਛਤਰ ਛਾਇਆ ਹੇਠ ਆਪਣੀ ਵਕਾਰਾਂ 'ਚ ਲਿਬੜੀ ਹੋਈ ਆਤਮਾ ਨੂੰ ਪਵਿੱਤਰ ਕਰਨ ਲਈ ਯਤਨਸ਼ੀਲ ਰਹੀਏ ਤੇ ਲਾਭ ਲੈਂਦੇ ਰਹੀਏ। ਸਮੂਹ ਸੰਗਤਾਂ ਦਾ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।